अस्सलाम वालेकुम नाज़रीन की टीम में खुश आमदी। फरीद साहब गाना है ओ बहुत अच्छे। हां ये निकल गई है हमारी। नहीं दोबारा वारी किदा वरना है यार मेनू नहीं आउंदी। सर जी मम्मी बड़ी खुश। मैं कहना फरीद तू है सर जी मैं मार मार नहीं ए मेरा जबान इंज करके ना पुट्टी नहीं अंदर नु मोड़ के ते ओदे उत्ते आ रखना। क्यों नहीं नहीं रखो तुसी रखो ऐ मारो। क्या बात है चल मार मारो चल मार मार ओ वड्डी चलो चलो चौकीदार जन्नत से कम से कम नहीं। एक दिल डूबा हो दिल में तो फूलों से कम नहीं। दुनिया किसी के प्यार में तुम बादशाह हो। अलफाज़ां दी समझ नहीं लगनी उस्ताद जी। तुहाडा अपना चैनल हैगा ना उत्ते देना। उस्ताद जी ओ केडू गवाज गया। जिस बंदे नूं केडू लभे 10,000 रुपया नाम ऐलान करना। जरा केडू गवाज गया साडा कुत्ता उस्ताद जी
नस्ल पता केड़ी फरीद गंदी ओ फिल्म वेखी तेरी मेहरबानी लड़ी दे विच सीगा ओ कुत्ता उस्ताद जी तेरी बड़ा फट के चुम लवे मूह का मूह च ना ओ फील नहीं सी कुत्तियां ली ते थोड़ी क्रहत आली नहीं सी फरीद मेरे नहीं खिचिया नी मेरे मगर खिचिया नी उस्ताद जी आंदे सी कार दे विच लुक जाना ट्रेनर मंगाया मैं यार गल पता की तकरीबन चार महीने ना उस्ताद जी को कुत्ता रहा है अठ दस महीने मेरे को डबल रहा मैनू नहीं पछाणदा उस्ताद जी को उड के जाता वा कुछ तरीका ऐसा कर के मेरे उस्ताद को कुत्ता ना जाए मजेदारी की गल फिर वो कहता गल ही कोई नहीं उन्हें 7,000 रुपया मेरे को लिया उन्हें भाई ट्रेन किया मेरे मुखर गिज गया इधर उधर मैं बल्ले बी उन्हें क्या कहता बैठ जा अपने मुंडे पानी पिया उन्हें क्या को मंग जो जित 7,000 ला के ताबेदार मेनू तो कद 100 नहीं दिता 7,000 ला के बरखुरदार कह के बुला रहे थे अपने मुंडे नू7,000 मेरे मगर इंज गिज गया तेरी सोच होनी अच्छा जी मैं हूँ उस्ताद जी को करा फोन मैं उस्ताद जी आजो तो जो कुत्ता तेरे को चला गया शर्त ला लो उस्ताद जी कहते फैसले जान दे गुस्से आ गए उस्ताद जी भाई फरीद यार उन्हें जंगला तोड़ दिता यार मैं रच गया तेरे ना के ताकि तू सत ओके करे तू अपने घर चल जाए फिर तेन मैं दसांगा आवाज मारी उस्ताद जी ने कहा के तू उन्हें जंगला तोड़िया भाई तो बाहर मैं तेन दस नहीं सकता मैनू कि गुस्सा 7,000 भी मेरा गया मिट्टी मेरी गल सुनना अगो मैं बैर लिया उसका अच्छा हूं मैं रात रो गया मेरा पेंट शर्ट पाई आ ते मैं जाके क्या केडू ते वो आया मेरे उत्ते चढ़ के लाडिया पारिया नाल मून आया जी सारा है इन्हें हम होर तो कुछ कर नहीं सकता बगैरती करा ते हुण की कर रहा के उन्हूं ना मिट्टी सटा के
ਉਹਨੂੰ ਹਲਕਾ ਹਲਕਾ ਗਿੱਲਾ ਕੀਤਾ ਤੇ ਜਦੋਂ ਉਹਨੂੰ ਪਤਾ ਸੀ ਨਾ ਕਿ ਉਸਤਾਦ ਆ ਰਿਹਾ ਤੇ ਉਹਨੂੰ ਉੱਤੇ ਲਟਾ ਰਿਹਾ ਉਹ ਟੋਟਲ ਮਿੱਟੀ ਨਾਲ ਜਦੋਂ ਭਰ ਜਾਂਦਾ ਸੀ ਉਦੋਂ ਮੈਂ ਆ ਜਾਣਾ ਸੀ ਤੇ ਮਿੱਟੀ ਵਾਲਾ ਮੇਰਾ ਛੱਡ ਉਹਨੇ ਹੁਣ ਆਉਂਦਿਆਂ ਮੇਰੇ ਸਾਰੇ ਕੱਪੜੇ ਭਰ ਦੇਣੇ ਤੇ ਪਰੇ ਖਲੋਤਾ ਤਸਕੀਨ ਲੈ ਰਿਹਾ ਇਸ ਗੱਲ ਦੀ ਤਸਕੀਨ ਲੈ ਰਿਹਾ ਕਿ ਹੋਰ ਤਾਂ ਮੈਂ ਗੱਲ ਕਰ ਕੁਛ ਨਹੀਂ ਸਕਦਾ ਲੇਕਿਨ ਇਹ ਕਿ ਮੈਂ ਬਗੈਰ ਤੇ ਕਰ ਰਿਹਾ ਉਹਨੇ ਮੈਨੂੰ ਭਰ ਦੇਣਾ ਪੈਂਟ ਵੀ ਸ਼ਰਟ ਵੀ ਮਤਲਬ ਤੇ ਬਾਅਦ ਚ ਮੈਨੂੰ ਕਿੰਨੀ ਦੇਰ ਬਾਅਦ ਦੱਸਿਆ ਕਿ ਇਹ ਜਿਹੜਾ ਗੰਦਾ ਹੁੰਦਾ ਸੀ ਨਾ ਮੈਂ ਆਪ ਕਰਦਾ ਯਾਰ ਮੈਨੂੰ ਨਾ ਤਸਕੀਨ ਜੀ ਮੰਗਣੀ ਮੈਂ ਨਾ ਮਿੱਟੀ ਦੀ ਟਰਾਲੀ ਸਟਾਈ ਉਹ ਟਰਾਲੀ ਨਾ ਉਹ ਰੇਹੜੀ ਸਟਾਈ ਉਸਤਾਦ ਨੇ ਮੈਂ ਚੁੱਕੜ ਕਰ ਦੇਣਾ ਉਸਤਾਦ ਜੀ ਨੇ ਮੈਨੂੰ ਫੋਨ ਕਰਨਾ ਕਿਤੇ ਮੈਂ ਇਹਨੂੰ ਸਹੀ ਘਰ ਚੱਲ ਮੈਂ ਆ ਰਿਹਾ ਮੈਂ ਠੀਕ अच्छा देखो यार कुत्ते दी वफा चेक करो ठीक है ना ते के भी कई बार इस तरह होया कि उन्हूं मैं चपेड़ा मारियां ने रात चुप ही नहीं कर रहा उन्हूं असीं आदत पा ली सी अपने नाल सौण दी सानूं असीं शुरू तों लैदा नहीं रखिया ਤੇ ਉਹ ਭਾਈ ਉਹਨੂੰ ਮੈਂ ਇੱਕ ਦਿਨ ਉੱਤੇ ਗਿਆ ਬੋਲੀ ਜਾਏ ਹੁਣ ਅੰਮੀ ਮੇਰੀ ਜਿਹੜੀ ਨਾ ਉਹ ਉਹਨੂੰ ਬੜੀ ਮੁਸ਼ਕਲ ਮਤਲਬ ਉਹਨੇ ਭੌਂਕਣਾ ਨਾ ਰਾਤ ਨੂੰ ਅੰਮੀ ਨੇ ਵੇ ਦੇ ਆ ਇਹਨੂੰ ਕਿਸੇ ਨੂੰ ਰਹਿਮਤ ਦਾ ਫਰਿਸ਼ਤਾ ਨਹੀਂ ਵੜਦਾ ਘਰ ਤੇ ਉਦੋਂ ਹਾਲਾਤ ਵੀ ਠੀਕ ਹੀ ਸੀ ਤੇ ਮਿੰਟ ਕੁ ਬਾਅਦ ਅੰਮੀ ਨੇ ਕਹਿਣਾ ਰਹਿਮਤ ਦਾ ਫਰਿਸ਼ਤਾ ਮੈਂ ਕਿਹਾ ਮਾਂ ਜੀ ਇਸ ਤੋਂ ਪਹਿਲੇ ਕਿਹੜਾ ਪੈਰ ਤੇ ਪੈਰ ਆ ਰਹੇ ਸੀ ਫਰਿਸ਼ਤੇ ਦੇ ਆਪਸ ਵਿੱਚ ਰਸ਼ ਲੱਗਾ ਸੀ ਜਿਹੜਾ ਇਹਨੇ ਫਰੀ ਬਸ ਕਰਦਿਆ ਕਰੋ ਮੈਂ ਕਹ ਨਹੀਂ ਇਹਦੇ ਘਰ ਇਸ ਤਰ੍ਹਾਂ ਇਹ ਵੇਖ ਉਹਨੂੰ ਹੁਣ ਮੈਨੂੰ ਇਹ ਹੋਣਾ ਕਿ ਬੋਲੇ ਨਾ ਸਾਰੀ ਰਾਤ ਕਿਉਂਕਿ ਇਹ ਬੋਲਿਆ ਨਹੀਂ ਤੇ ਮੇਰੀ ਕਲਾਸ ਸ਼ੁਰੂ ਹੋ ਜਾਣੀ ਲਓ ਜੀ ਉਹਨੂੰ ਮੈਂ ਉੱਤੇ ਬੰਨ ਕੇ ਆਇਆ ਹੁਣ ਅੰਮੀ ਸੁੱਤੇ ਨੇ ਉੱਤੇ ਉਹ ਵਹੁ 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 ਉਹਨੇ ਤਿੰਨ ਕੁ ਵਾਰੀ ਕੀਤਾ ਨਾ ਤੇ ਮੈਂ ਕਿਹਾ ਲੈ ਵੀ ਇਸ ਤੋਂ ਪਹਿਲੇ ਕਿ ਮੇਰੀ ਨਾਲ ਹੀ ਮੈਂ ਉੱਤੇ ਗਿਆ ਮੈਂ ਜਾ ਕੇ ਸਾਥ ਜੀ ਉਹਦੇ ਇੱਦਾਂ ਚਪੇੜਾਂ ਮਾਰੀਆਂ ਜਿਵੇਂ ਭਾਈਆਂ ਦੇ ਮਾਰੀ ਦੀਆਂ ਨੇ ਮੈਂ ਸਹੀ ਖਿੱਚ ਗਿਆ ਕਿ ਯਾਰ ਹਰ ਚੀਜ਼ ਤੈਨੂੰ ਥੱਲੇ ਦੋ ਘੰਟੇ ਤੇਰੇ ਨਾਲ ਖੇਡ ਕੇ ਤਾਂ ਤੂੰ ਉੱਤੇ ਪੈ ਜਾਣ ਨਹੀਂ ਭਾਈ ਉਹ ਮੰਜੀ ਜੀ ਇੰਜ ਕਰਕੇ ਨਾ ਅਸੀਂ ਉਹਦੇ ਅੱਗੇ ਲਾਈ ਸੀ ਉਹਦੇ ਉੱਤੋਂ ਮੈਂ ਧੜ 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 ਚਪੇੜਾ ਖਾਈ ਜਾ ਰਿਹਾ ਤੇ ਮੇਰੇ ਲਾਈ ਜਾ ਰਿਹਾ ਯਾਰ ਗੁੱਸਾ ਚੜ ਗਿਆ ਨਾ ਇੱਕ ਪਿਆਰ ਵੀ ਤੇ ਇੰਨਾ ਕਰੀਦਾ ਸੀ ਉਹ ਕਹਿੰਦਾ ਸੀ ਮੇਰੇ ਕੋਲ ਬੈਠੇ ਰਹੇ ਉਹ ਕਹਿੰਦਾ ਸੀ ਮੈਨੂੰ ਆਪਣੇ ਕੋਲ ਪਾ ਉਹਨੇ ਨਾਲ ਜੁੜ ਕੇ ਬਹਿਣਾ ਯਾਨੀ ਤੂੰ ਇੱਥੇ ਭਾਤਾ ਨਾ ਉਹਨੇ ਨਹੀਂ ਬਹਿਣਾ ਉਹਨੇ ਕੋਈ ਨਾ ਕੋਈ ਆਪਣੀ ਬਾਡੀ ਫਿਜ਼ੀਕਲੀ ਤੇਰੇ ਨਾਲ ਟੱਚ ਕਰਕੇ ਰੱਖਣੀ ਉਹਨੇ ਇੰਜ ਨਹੀਂ ਹੋਣਾ ਹਾਂਜੀ ਉਹ ਇਹ ਆ ਉਦੋਂ ਬਿਮਾਰੀ ਪੈ ਗਈ ਸੀ ਫਿਰ ਉਹਨੂੰ ਮੈਂ ਬਾਅਦ ਜਦੋਂ ਮਾਰਿਆ ਤੇ ਲੇਕਿਨ ਉਸਤਾਦ ਜੀ ਉਹ ਕਵੇ ਤੂੰ ਜਿੰਨਾ ਮਰਜ਼ੀ ਮਾਰ ਲਾ ਉਹ ਭਾਈ ਉਹ ਫਿਰ ਉਹਨੂੰ ਮੈਂ ਥੱਲੇ ਲੈ ਕੇ ਆਇਆ ਆਪਣੇ ਨਾਲ ਪਾਇਆ ਸੁਆਇਆ ਬਲਕਿ ਜ਼ਮੀਨ ਤੇ ਮੈਂ ਸੋਫੇ ਤੇ ਪਿਆ ਉਹਨੂੰ ਥੱਲੇ ਪਿਆ ਤੇ ਉਹ ਕਰਦਾ ਕਿਸੇ ਨੇ ਕਰਕੇ ਲੱਤ ਉੱਤੋਂ ਦੇ ਨਾ ਇੰਜ ਰੱਖ ਦਿੱਤਾ ਜਿਹਨੇ ਉਹਨੇ ਅਰਥ ਅਰਥ ਲਿਆ ਹੁੰਦਾ ਤੇ ਉਸਤਾਦ ਜੀ ਉਹਦੀ ਕੀ ਉਹਨਾਂ ਦੀ ਹੁੰਦੀ ਆ ਸੈਂਸ ਕਿ ਇੰਜ ਮੈਂ ਲੰਮੇ ਪਿਆ ਤੇ ਹੁਣ ਬੈੱਡ ਦੇ ਉੱਤੇ ਜਾਂ ਸੋਫੇ ਦੇ ਉੱਤੇ ਤੁਸੀਂ ਘਿਸੜੇ ਹੋ ਖੁਦਾ ਦੀ ਕਸਮੇ ਹੈ ਬਲਾਲ ਭਾਈ ਨੇ ਯਾਰ ਕੁਝ ਵੀ ਨਹੀਂ ਸੀ ਬਲਾਲ ਭਾਈ ਨੇ ਸੀ ਕੁਝ ਵੀ ਨਹੀਂ ਸੀ ਅੱਲਾ ਦੀ ਕਸਮ ਇਹ ਕਿਹੜਾ ਬਲਾਲ ਭਾਈ ਹੈ ਜਿਹਦਾ ਜਿਹੜਾ ਪੜੋ ਤੇ ਉੱਤੇ ਮੈਸੇਜ ਬਲਾਲ ਭਾਈ ਦਾ ਦੁਨੀਆਂ ਦੇ ਕਿਸੇ ਬਲਾਲ ਭਾਈ ਦਾ ਇਹ ਮੈਸੇਜ ਹੁੰਦਾ ਕਿ ਦੋ ਘੰਟੇ ਹੋ ਗਏ ਆਪਣੇ ਕਹਾ ਥਾ ਕਿ ਮੈਂ ਕਾਲ ਕਰੂੰਗਾ ਏਡੀ ਤਮੀਜ਼ ਨਾਲ ਕੋਈ ਬਲਾਲ ਭਾਈ ਬੋਲਦਾ ਬਲਾਲ ਭਾਈ ਕਹਿ ਰਹੇ ਨੇ ਕਿ ਖਾਣਾ ਖਾ ਲਈ ਹੈ ਹਾਂ ਬਲਾਲ ਭਾਈ ਪੁੱਛ ਰਹੇ ਨੇ ਪਿਕਚਰ ਭੇਜੇ ਮੈਨੂੰ ਦੇਖਣਾ ਸ਼ਰਟ ਕੌਣ ਸੀ ਪਹਿਨੀ ਇਹ ਕਿਹੜਾ ਬਲਾਲ ਭਾਈ ਖੁਦਾ ਦਾ ਨਾਂ ਜੇ ਮੇਰੀਆਂ ਬੁੱਢੀਆਂ ਵੇਖਦੀਆਂ ਮੇਰੀਆਂ ਬੁੱਢੀਆਂ ਮੇਰੀਆਂ ਬੁੱਢੀਆਂ ਜਿਹੜੀ ਤੇਰੀ ਹੋਣ ਵਾਲੀ ਹੈ ਨਾ ਅੱਜ ਜਾ ਕੇ ਘਰ ਉਹ ਤੈਨੂੰ ਪਤਾ ਹੀ ਨੀ ਕਿ ਤੇਰੀ ਅੱਜ ਕੀ ਹੋਣ ਵਾਲੀ ਹੈ ਚੰਗੀ ਭਲੀ ਸਟੋਰੀ ਸੁਣਾ ਰਹੇ ਸੀ ਕੁੱਤੇ ਦੀ ਵਿੱਚ ਤੂੰ ਮੈਂ ਸਿਰਫ ਗੱਲ ਇੱਥੇ ਮਕਾਉਣ ਲੱਗਾ ਸਾ ਕਿ ਉਸਤਾਦ ਜੀ ਉਹਨੂੰ ਮੈਂ 3 ਤੋਂ 4 ਮਹੀਨੇ ਆਪਣੇ ਹੱਥਾਂ ਨਾਲ ਦੁੱਧ ਪਿਆਇਆ ਖਵਾਇਆ ਤੇ ਉਹ 3 ਸਾਲ ਨਹੀਂ ਭੁੱਲਿਆ ਠੀਕ ਆ ਨਾ ਹਾਂਜੀ ਅਗਲੀ ਗੱਲ ਤੁਸੀਂ ਸਮਝੋ ਇੱਕ ਟ੍ਰੇਨਰ ਹੈਗਾ ਉਹ ਜਦੋਂ ਕੋਈ ਬਾਅਦ ਦੇ ਵਿੱਚੋਂ ਮੈਂ ਮਾਫ਼ੀ ਮੰਗ ਲਈ ਮੈਂ ਕਿਹਾ ਉਸਤਾਦ ਜੀ ਮੇਰੇ ਕੋਲ ਨਹੀਂ ਵੇਖ ਹੁੰਦਾ ਜਦੋਂ ਤੁਹਾਡੀ ਦੂਰੀ ਬਰਦਾਸ਼ਤ ਨਹੀਂ ਨਾ ਕਰਦਾ ਮੈਂ ਕਿਹਾ ਮੇਰੇ ਕੋਲ ਨਹੀਂ ਇਹਨੂੰ ਲੈ ਜਾਓ ਮੈਂ ਦੇ ਦਿੱਤਾ ਤੇ ਅੱਗੋਂ ਨਾ ਇੱਕ ਹੋਰ ਕਰੈਕਟਰ ਤੇ ਉਹ ਟ੍ਰੇਨਰ ਹੈ ਤੇ ਮੈਨੂੰ ਕੀ ਕਹਿਣ ਡਿਆ ਫੈਸਲ ਸਾਹਿਬ ਇਹ ਤੁਸੀਂ ਸੀ ਮੇਰੇ ਕੋਲ ਇੱਕ ਹਫ਼ਤਾ ਰਵੇ ਕੁੱਤਾ
ਮੈਂ ਦੱਸਾਂ ਫਿਰ ਕਿੱਦਾਂ ਟ੍ਰੇਨਿੰਗ ਕਰੀ ਇਹਨੂੰ ਕਹਿੰਦਾ ਮੈਨੂੰ ਦੇਤਾ ਨਾ ਕੁੱਤਾ ਹੁਣ ਜਾਵੇ ਤੂੰ ਤੇ ਕਹਿੰਦਾ ਤੈਨੂੰ ਤੇ ਪਤਾ ਨਹੀਂ ਮੈਂ ਤਾਂ ਸਾਰੀ ਜ਼ਿੰਦਗੀ ਕੁੱਤਿਆਂ 'ਚ ਲੰਘਾਈ ਹੈ ਮੇਰਾ ਤੇ ਮਤਲਬ ਵਾਕਈ ਜੈਨੂਅਨ ਉਹਨੇ ਹੀ ਮੈਨੂੰ ਟ੍ਰਿਕ ਦੱਸਿਆ ਸੀ ਕਿ ਇਹਨੂੰ ਇੱਦਾਂ ਦੁੱਧ ਪਿਆਈ ਇਹ ਪਾਗਲ ਵੀ ਹੋ ਜਾਏਗਾ ਨਾ ਤੇ ਤੈਨੂੰ ਨਹੀਂ ਭੁੱਲੇਗਾ ਕਦੇ ਉਹ ਸਹੀ ਕਿਹਾ ਸੀ ਉਹ ਇਹਨੂੰ ਹੁਣ ਕਹਿ ਰਿਹਾ ਕਿ ਇਹਦਾ ਫੈਸਲ ਸਾਹਿਬ ਇਹ ਤੁਸੀਂ ਸੀ ਹਾਂਜੀ ਇੱਧਰ ਆਓ ਕੁੱਤਾ ਜੇ ਹਫ਼ਤੇ ਬਾਅਦ ਪਛਾਣ ਜੇ ਸਜਾਰ ਨੂੰ ਤੇ ਗੱਲ ਕਰੀ ਤੇ ਮੈਂ ਹੁਣ ਉਹਨੂੰ ਦੇ ਕਿ ਯਾਰ ਉੱਥੇ ਤਾਂ ਖੁਸ਼ ਰਹੇ ਕਿ ਨਾ ਕੋਈ ਲਵਰ ਆ ਮੈਂ ਦੇ ਤੇ ਹੁਣ ਮੈਂ 4 ਮਹੀਨੇ ਨਹੀਂ ਗਿਆ 5 ਮਹੀਨੇ ਮੈਂ ਨਹੀਂ ਗਿਆ ਤੇ ਉਹਨੇ ਫੁੱਲ ਆਪਣੇ ਨਾਲ ਉਹਨੂੰ ਮੈਚ ਕਰ ਲਿਆ ਉਹ ਭਾਬੀ ਨਾ ਉਹਦੀ ਵਾਈਫ ਨਾ ਉਹ ਸਕੂਲੇ ਪੜ੍ਹਾਉਂਦੇ ਨਾ ਉਹ ਗੱਡੀ 'ਚ ਬਹਿ ਕੇ ਸਕੂਲ ਜਾ ਰਿਹਾ ਬਾਹਰ ਬੈਠਾ ਵਾ ਛੁੱਟੀ ਟਾਈਮ ਗੱਡੀ 'ਚ ਵਾਪਸ ਆ ਰਿਹਾ ਪੂਰੇ ਘਰ ਦਾ ਉਹਨੇ ਸਾਂਭਲਿਆ ਨਿਜ਼ਾਮ ਰਚਿਆ ਪਿਆ ਇੰਜ 5 ਮਹੀਨੇ ਬਾਅਦ ਮੇਰੀ ਇੰਟਰੀ ਹੋਈ ਕਾਲੀ ਗੱਡੀ ਬੇਵਕੀਲਾ ਤੇਰੀ ਤੇ ਕਰੈਕਟਰ ਆਇਆ ਤੇ ਦੂਰੋਂ ਨੇ ਵੇਖਿਆ ਕਿ ਹੈ ਉਧਰੋਂ ਨੇ ਆ ਘਰ ਵੇਖਿਆ ਜਿਹੜਾ ਲੱਟ ਵਾਲਾ ਇਹ ਸੀ ਤੇ ਉਹਨੇ ਮੇਰਾ ਦੇਖਿਆ ਉਹਨੇ ਕਿਹਾ ਹੈ ਉਹਨੂੰ 5 ਮਹੀਨੇ ਉਹਦੇ ਅੱਛਾ ਹੁਣ ਹੋਇਆ ਕੀ ਹੋਏਗਾ ਤੈਨੂੰ ਪੰਚ ਲੈਣ ਸੁਣਾਉਣਾ ਕਿ ਉੱਥੇ ਅੱਧਾ ਘੰਟਾ ਘੰਟਾ ਜੀ ਖਲੋਤੇ ਆ ਅੰਦਾਜ਼ਾ ਲਾ ਲਾ ਕਿ ਕੀ ਹੋਇਆ ਹੋਗਾ ਕਿ ਅਸੀਂ ਚਲੇ ਗਏ ਹਾਂ ਤੇ ਉਹ ਜਿਹੜਾ ਕਰੈਕਟਰ ਸੀ ਨਾ ਜਿਹੜਾ ਕਹਿੰਦਾ ਸੀ ਫੈਸਲ ਸਾਹਿਬ ਇਹ ਤੁਸੀਂ ਸੀ ਇਹ ਮੇਰੇ ਕੋਲ ਆਇਆ ਹੀ ਗਾ ਮੈਂ ਤੁਹਾਨੂੰ ਦੱਸਣ ਲਾਹੌਰ ਦਾ ਸੀ ਨਾ ਇਹ ਮੈਂ ਹੁਣ ਤੁਹਾਨੂੰ ਦੱਸਾਂਗਾ ਹਫ਼ਤੇ ਬਾਅਦ ਦੇਖ ਮੈਨੂੰ ਦੱਸੇ ਵੀ ਸਜਾਦ ਕੌਣ ਉਹਦਾ ਫੋਨ ਆਇਆ ਜਦੋਂ ਅਸੀਂ ਚਲੇ ਗਏ ਹਾਂ ਆ ਯਾਰ ਵਾਪਸ ਆਓ ਮੈਂ ਕਿਹਾ ਕਿਉਂ ਉਹ ਯਾਰ ਰੱਸੀ ਤੜਾ ਕੇ ਨਾ ਤੁਹਾਡੇ ਮਗਰ ਦਾ ਹੋ ਗਿਆ ਤੁਹਾਡੇ ਨਾਲ ਹੀ ਗੱਡੀ ਦੇ ਮਗਰ ਦੌੜ ਗਿਆ ਉਧਰ ਮੈਂ ਦੱਸਦਾ ਉੱਥੇ ਅੱਧਾ ਘੰਟਾ ਕੀ ਹੋਇਆ ਉਸਤਾਦ ਜੀ ਉਹਦਾ ਦਿਲ ਜਿਹੜਾ ਬੁਰਾ ਹੋਇਆ ਉਹਨੇ ਪੁੱਤਰਾਂ ਨੂੰ ਤਾਂ ਪਾਲਿਆ 4 ਮਹੀਨੇ ਜਿੱਦਾਂ ਇਹਨੇ ਪਾਲਿਆ ਸੀ ਉਹ ਤੇ ਇਹ ਤੇ ਇਹਨੇ ਤਾਂ ਕੁਛ ਵੀ ਨਹੀਂ ਕੀਤਾ ਉਹ ਤੇ ਭਾਈ ਉਹਦੇ ਇੱਕ ਤਾਂ ਉਹਨਾਂ ਦੀ ਔਲਾਦ ਨਹੀਂ ਹੈਗੀ ਠੀਕ ਹੈ ਜੀ ਉਹ ਪਿਆਰ ਇਹਨਾਂ ਉੱਤੋਂ ਇਹ ਹੈ ਸ਼ਰਾਰਤੀ ਬੜਾ ਸੀ ਪਿਆਰ ਬਹੁਤ ਲੈਂਦਾ ਸੀ ਇਹਦੇ ਨਾਲੋਂ 10 ਗੁਣਾ ਜ਼ਿਆਦਾ ਉਹਨੇ ਉਹਨੂੰ ਪਿਆਰ ਨਾਲ ਪਾਲਿਆ ਠੀਕ ਹੋ ਗਿਆ ਉਸ ਤੋਂ ਬਾਅਦ ਭਾਈਜਾਨ ਕੀ ਉਹਨੂੰ ਦੁੱਖ ਹੋਇਆ ਹੋਏਗਾ ਕਿ ਇੰਜ ਮੈਂ ਤੇ ਉਹਨੇ ਕਿਹਾ ਕੌਣ ਤੂੰ ਠੀਕ ਆ ਜੀ ਉਹ ਗੱਡੀ ਦੇ ਅੰਦਰ ਵੜ ਗਿਆ ਵੀ 20 ਮਿੰਟ ਗੱਡੀ ਦੇ ਬਾਹਰ ਨਹੀਂ ਨਿਕਲਿਆ ਸਾਡਾ ਉਹ ਕਵੇ ਮੈਂ ਜਾਣਾ ਹੀ ਨਹੀਂ ਬੜੀ ਮੁਸ਼ਕਲ ਉਹਦੀ ਰੱਸੀ ਬੱਟ ਨੂੰ ਫੜਾਈ ਆ ਅਸੀਂ ਗਏ ਹਾਂ ਤੇ ਮਗਰ ਬੱਟ ਦਾ ਫੋਨ ਆ ਗਿਆ ਭਾਅ ਜੀ ਉਹ ਰੱਸੀ ਖਿੱਚ ਕੇ ਦੌੜ ਗਿਆ ਤੁਹਾਡੇ ਮਗਰ ਜਿਹੜਾ ਕਹਿੰਦਾ ਤੁਸੀਂ ਹਫ਼ਤੇ ਬਾਅਦ ਨਹੀਂ ਕਮਰੇ ਵਾਲਾ ਦੱਸਣਾ ਜਦੋਂ ਬੈਡਰੂਮ ਟੈਪ ਤੇ ਕਹਿੰਦਾ ਮੈਂ ਕਿਹਾ ਬੱਟ ਗਿਜ ਗੁਜ ਗਿਆ ਕਹਿੰਦਾ ਲੈ ਐਸਾ ਕਹਿੰਦਾ ਤੇ ਕਹਿੰਦਾ ਉਹ ਸਾਹਮਣਾ ਕਮਰਾ ਨੀ ਮੈਂ ਕਿਹਾ ਆਹੋ ਕਹਿੰਦਾ ਉਹਦੇ ਅੰਦਰ ਨੀ ਜਾਏਗਾ ਮਰ ਜਾਏਗਾ ਉਹਦੇ ਅੰਦਰ ਨੀ ਜਾਏਗਾ ਮੈਂ ਕਿਹਾ ਹੈ ਬੱਟ ਕਹਿੰਦਾ ਆਹੋ ਤੇ ਮੈਨੂੰ ਨੀ ਪਤਾ ਕਿ ਕੀ ਹੋਣ ਵਾਲਾ ਵਾ ਮੈਂ ਮੰਨ ਗਿਆ ਹੁਣ ਉਹਦੇ ਦਿਲ ਚ ਕਿ ਵੀ ਇਹ ਮੈਂ ਹੁਣ ਇਹਨਾਂ ਦੇ ਨਾਲ ਹੀ ਜਾਣਾ ਵਾਪਸ ਮੇਰੇ ਅਸਲ ਆਹ ਕੁੱਤੇ ਦੇ ਦਿਲ ਚ ਕੁੱਤਾ ਉਹਨਾਂ ਨੂੰ ਕੱਖ ਨੀ ਸਮਝ ਰਿਹਾ ਸਾਡੇ ਹੁੰਦੇ ਮੈਂ ਇੰਜ ਕਰਕੇ ਕਮਰੇ ਚ ਵੜਿਆ ਵਾ ਤੇ ਮੈਂ ਪਿੱਛੇ ਦੇਖਿਆ ਵਾ ਤੇ ਕੁੱਤਾ ਹੈ ਨੀ ਮੈਂ ਅੱਗੇ ਦੇਖਿਆ ਤੇ ਸਾਹਮਣੇ ਕਮਰੇ ਦੇ ਅੰਦਰ ਜਾ ਕੇ ਕਹਿੰਦਾ ਸੀ ਮਰ ਜਾਏਗਾ ਅੱਜ ਅੰਦਰ ਨੀ ਜਾਏਗਾ ਇਹ ਕਹਿੰਦਾ ਟ੍ਰੇਨਿੰਗ ਆ ਕਹਿੰਦਾ ਉਸਤਾਦ ਜੀ ਇੱਥੇ ਬੈਠੇਗਾ ਇੱਥੇ ਇਹ ਕਰਦਾ ਇੱਥੇ ਇਹ ਕਰਦਾ ਉੱਥੋਂ ਇਹਨੇ ਪਾਣੀ ਪੀਣਾ ਇਹ ਕਮਰੇ ਦੇ ਅੰਦਰ ਕਹਿੰਦਾ ਮਰ ਜਾਏਗਾ ਅੰਦਰ ਨੀ ਜਾਏਗਾ ਤੇ ਮੈਂ ਅੰਦਰ ਜਾ ਕੇ ਨਾ ਤੇ ਪਿੱਛੇ ਵੇਖਿਆ ਤੇ ਮੈਂ ਵੀ ਮੈਂ ਕਿੱਥੇ ਗਿਆ ਮੈਂ ਅੱਗੇ ਵੇਖਿਆ ਤੇ ਸਾਹਮਣੇ ਉਹ ਜਦੋਂ ਮੈਂ ਅੰਦਰ ਗਿਆ ਤੇ ਉਹ ਮੇਰੇ ਸਾਈਡ ਤੋਂ ਪਹਿਲਾਂ ਹੀ ਉਹਨੇ ਕਿਹਾ ਕਿਹੜਾ ਕਮਰਾ ਕਿਹੜਾ ਬੈੱਡ ਬੈੱਡ ਤੇ ਬੱਟ ਅੰਦਰ ਆ ਕਹਿੰਦਾ ਸਿਰ ਖੁੜ ਕੇ ਨਾ ਇਹਦੇ ਹੋ ਨਹੀਂ ਸਕਦਾ ਇਹ ਹੋ ਨਹੀਂ ਸਕਦਾ ਮੈਂ ਕਿਹਾ ਆ ਜਾ ਨਹੀਂ ਯਾਰ ਇਹ ਕੀ ਗੱਲ ਹੈਗੀ ਇਹ ਕਿਸ ਤਰ੍ਹਾਂ ਹੋ ਗਿਆ ਯਾਰ ਓਏ ਕੇਟੂ ਓਏ ਕੇਟੂ ਤੂੰ ਮੇਰਾ ਕੀ ਲੈਵਲਾ ਗਿਆ ਕੇਟੂ ਕੇਟੂ ਮਰ ਗਿਆ ਉਹ ਉਹਨੇ ਕਿਹਾ ਜਾ ਕੰਮ ਕਰ ਕਿਹੜਾ ਕੇਟੂ ਓਏ ਹੋਏ ਯਾਰ ਜੀ ਇਹਦਾ ਵੀ ਕੁੱਤਾ ਮਾਸ਼ਾਅੱਲਾ ਇਹ ਮਹੀਨਾ ਕਿ ਪਹਿਲੇ ਡੇਢ ਮਹੀਨਾ ਪਹਿਲੇ ਮੈਨੂੰ ਜਿਹੜਾ ਉਹ ਯਾਦ ਆਇਆ ਅੱਛਾ ਜੀ ਓਏ ਹੋਏ ਡੇਢ ਕੁ ਮਹੀਨਾ ਪਹਿਲੇ 2 ਕੁ ਮਹੀਨੇ ਪਹਿਲੇ ਨਾ ਮੈਨੂੰ ਬੜਾ ਯਾਦ ਆਇਆ ਓਏ ਹੋਏ ਹੋਏ ਉਹਦੀ ਵਫਾ ਬੜੀ ਯਾਦ ਆਈ ਖੁਦਾ ਦੀ ਕਸਮ ਰੋਇਆ ਯਾਰ ਉਹਨੂੰ ਯਾਦ ਕਰਕੇ ਓਏ ਹੋਏ ਉਸਤਾਦ ਜੀ ਤੁਹਾਨੂੰ ਵਫਾ ਯਾਦ ਆਈ ਸਾਡੇ ਨਾਲ ਵਫਾ ਕਿਉਂ ਨਹੀਂ ਕੀਤੀ ਉਹਨੇ ਕਿਉਂ ਕਿਉਂਕਿ ਅਸਲ ਇੱਕ ਇੱਕ ਤਾਂ ਇੱਕ ਧਰ ਦਾ ਹੁੰਦਾ ਨਾ ਬੰਦਾ ਜੀ ਇੱਕ ਧਰ ਦਾ ਹੁੰਦਾ ਨਾ ਹੁਣ ਤੇਰਾ ਇੱਕ ਪਿਓ ਆ ਤੂੰ ਬਾਹਰ ਚੱਲ ਜਾ ਆਪਣੇ ਪਿਓ ਤੋਂ ਦੂਰ ਉੱਥੇ ਤੈਨੂੰ 1000 ਬੰਦਾ ਪੁੱਤਰ ਪੁੱਤਰ ਕਹਿ ਕੇ ਪਾਲੇ ਤੈਨੂੰ ਖੁਆਵੇ ਜਦੋਂ ਤੇਰਾ ਅਸਲ ਸਾਹਮਣੇ ਆਉਣਾ
बकरियां जाके कह मेनू कढा लिया करो क्यों कह रही नहीं मैं आप ही हुण इंसाफ करके बहुत माशाल्लाह दा कद काड़ी बड़ा चल औलाद वेची दी है भला मगर कुत्ता अच फड़ के ओएलएक्स ते ना वेचण वास्ते लाया तस्वीर इन्हें लाई इन्हू एक फोन आया गाहक दा उन्हें कहा भाजी एहदे किन्ने पैसे दे किन्ने पैसे पैर कढ के सारे रूड़ी रूड़ी फोड़ के वापस आके पैर फसा के खलो चंगा भाई पांच छे सात तक लख आला कुत्ता लाया ते लिया के इन्हें घर बने बाहर नू गए ते घर देने खोलता उन्होंने कहा वारा जिहा ही लिया उस्ताद जी नू शिडजू गिफ्ट देना शिडजू शिडजू ਸਿਡਜੂ ਆ ਉਹ ਬਹੁਤ ਖੂਬਸੂਰਤ ਹੁੰਦੀ ਆ ਠੀਕ ਹੈ ਫੀਮੇਲ ਹੁੰਦੀ ਹੈ ਉਹਦੇ ਵਾਲ ਵੱਡੇ ਵੱਡੇ ਹੁੰਦੇ ਆ ਵੱਡੇ ਹੁੰਦੇ ਇੱਥੇ ਪੋਨੀ ਕਰਨੀ ਹੈ ਯਾਰ ਫੈਸਲ ਤੂੰ ਆਪਣੇ ਘਰ ਕੰਪਰੈਸਰ ਲਾ ਗੈਸ ਨਹੀਂ ਆਉਂਦਾ ਇਹ ਤਾਂ ਆਪਣੇ ਘਰ ਦਾ ਸੋਚ ਸ਼ੁਕਰ ਸ਼ੁਕਰ ਘਰ ਬੜਾ ਬਹੁਤ ਠੀਕ ਆ ਘਰ ਸ਼ੁਕਰ ਆ ਯਾਰ ਇਹ ਵੇਖ ਨਾ ਸਾਡੇ ਨੂੰ ਸ਼ੁਕਰੀਆ ਭਾਈ ਇਹਦੇ ਮੁੰਡੇ ਨੇ ਕਟਿੰਗ ਨਹੀਂ ਕਰਾਈ ਹਲੇ ਤੱਕ ਦੋ ਤਿੰਨ ਮਹੀਨੇ ਹੋ ਗਏ ਵੇਖ ਲੈ ਯਾਰ ਇੱਥੇ ਇਹਦੀਆਂ ਪੋਨੀਆਂ ਕਰਨ ਚਲੋ ਕੋਈ ਯਾਰ ਇਹਦਾ ਇਹਨੇ ਘਰ ਕੁੱਤੇ ਦਾ ਪੂਰਾ ਇੱਕ ਨਾ ਉਹ ਮੇਕਅਪ ਕਿੱਟ ਟੈਪ ਉਹਦਾ ਸ਼ੈਂਪੂ ਉਹਦਾ ਕੰਘਾ ਉਹਦਾ ਸਾਰਾ ਰੱਖਿਆ ਕੱਲ ਰਾਤੀ ਇਹਦਾ ਮੁੰਡਾ ਇਹਦੇ ਕੋਲ ਰੋਂਦਾ ਰੋਂਦਾ ਆਇਆ ਕਹਿੰਦਾ ਪਾਪਾ ਮੈਂ ਨਹਾਉਣਾ ਵਾ ਕੁੱਤਿਆਂ ਦਾ ਸ਼ੈਂਪੂ ਇੰਨਾ ਕਰਾਇਆ ਕੁੱਤੇ ਦੀ ਖੁਰਾਕ ਪੂਰੀ ਆ ਉਹ ਹੀ ਕਹਿੰਦਾ ਨਹੀਂ ਹੋਏ ਉਹਦਾ ਨਹੀਂ ਸ਼ੈਂਪੂ ਲੈ ਕੁੱਤਾ ਕਹਿੰਦਾ 1800 ਰੁਪਏ ਦੀ ਉਹਦੀ ਬੋਤਲ ਆ ਸ਼ੈਂਪੂ ਦੀ ਭਾਵੇਂ ਉਹਨਾਂ ਜਿਹੜੀ ਲਿਆਂਦੀ ਐਡੀ ਕੁ 1800 ਰੁਪਏ ਲੈ ਆਉਂਦੀ ਜੀ ਤੇ ਆਪਣੇ ਮੁੰਡੇ 5 ਰੁਪਏ ਦੀ ਪੁੜੀ ਲਿਆ ਕੇ ਤੇ ਥੋੜੀ ਜੀ ਲਾ ਕੇ ਬਾਕੀ ਫਿਰ ਉੱਤੇ ਨਾ ਉਹ ਇੱਟ ਦੇ ਉੱਤੇ ਰੱਖੀ ਹੁੰਦੀ ਤੇ ਨਾਲ ਪੂਰੇ ਘਰਦਿਆਂ ਨੂੰ ਕਹਿੰਦਾ ਆ ਮੇਰੀ ਆ ਵਾਲਾ ਸਾਹਿਬ ਕਹਿੰਦੇ ਹੁੰਦੇ ਇਸ ਪੁੜੀ ਨਾਲ ਤਿੰਨ ਡੰਗ ਕਰਨੇ ਆ ਇਸ ਪੁੜੀ ਨਾਲ ਤਿੰਨ ਨਹਾਈਆਂ ਕਰਨੀ ਹੈ ਖੁਰਾਕ ਫੁੱਲ ਪੂਰੀ ਆ ਆਪਣੀ ਆਟੇ ਵਾਲੀ ਡਰੰਮੀ ਚ ਜਾਲੇ ਲੱਗੇ ਆ ਇੰਨੀ ਦੇਰ ਯਾਰ ਮੈਂ ਆਪਣੇ ਜਾਨਵਰ ਨਾਲ ਮੇਰੇ ਕੁੱਤੇ ਦੇ ਮੁਤਾਲਕ ਗੱਲ ਨਾ ਕਰ ਮੈਂ ਤੁਹਾਨੂੰ ਜੈਨਵਨ ਕਹਿ ਰਿਹਾ ਮੈਂ ਉਹਨੂੰ ਆਪਣੀ ਔਲਾਦ ਤਰ੍ਹਾਂ ਰੱਖਿਆ ਵਾ ਉਹਦੇ ਮਤਲਬ ਯੁਗਤ ਯਾਰ ਤੁਸੀਂ ਹਿਸਾਬ ਲਾਓ ਅਸੀਂ ਇਹਦੇ ਮੁੰਡੇ ਨੂੰ ਕਿੰਨੀਆਂ ਗੱਲਾਂ ਕੀਤੀਆਂ ਚੁੱਪ ਕਰਕੇ ਸੁਣੇ ਗਿਆ ਕੁੱਤੇ ਨੂੰ ਕੀਤੀ ਤੇ ਕਹਿੰਦਾ ਮੇਰੇ ਉਹਨੂੰ ਨਹੀਂ ਗੱਲ ਕਰਦਾ ਇਹਦਾ ਤੁਸੀਂ ਮਿਆਰ ਚੈੱਕ ਕਰੋ ਤੁਸੀਂ ਝੂਠ ਬੋਲਣ ਦੇ ਉਹ ਮੇਰੇ ਬੱਚੇ ਹੈਪੀ ਨੇ ਅੱਲਾ ਦਾ ਸ਼ੁਕਰ ਸਹੀ ਗੱਲ ਕੁੱਤੇ ਨੂੰ ਮਹਿੰਗੇ ਬਿਸਕਟ ਪਾਉਂਦਾ ਤੇ ਪਰਾਉਣਾ ਆਵੇ ਤੇ ਉਹਨੂੰ ਬੈਕਰੀ ਤੇ ਜਾ ਕੇ ਜਿਹੜੇ ਭੂਰੇ ਭੂਰੇ ਥੋੜੇ ਦੇਈ ਉਹ ਬਿਸਕਟ ਪਾਉਂਦਾ ਉਹਦਾ ਨਾ ਕਰ ਮੈਂ ਕਿਉਂ ਨਾ ਕਰਾਂ ਕੁੱਤੇ ਨੂੰ ਝੂਲੇ 'ਚ ਪਾਇਆ ਹੋਇਆ ਭਾਈ ਮੋਟਰ ਲੱਗੀ ਆ ਭਈ ਇੰਜ ਇੰਜ ਹੋ ਰਿਹਾ ਤੇ ਮੁੰਡੇ ਨੂੰ ਇੰਜ ਝਰੂਗੀ 'ਚ ਪਾ ਕੇ ਲੱਤਾਂ ਮਾਰ ਕੁੱਤੇ ਨੂੰ ਭਾਈ ਦੁੱਧ ਪਿਲਾਉਣ ਦੇ ਤੇ ਆਪ ਰਾਤ ਵਾਲੀ ਚਾਹ ਗਰਮ ਕਰ ਕਰਕੇ ਪੀ ਕੁੱਤੇ ਦਾ ਤਨੇ ਕਿਹਾ ਉਹ ਸਾਜੀ ਫੈਸਲ ਮੈਂ ਦੇਖਿਆ ਨਾ ਤੂੰ ਯਾਰ ਤੂੰ ਉਸਤਾਦ ਜੀ ਡਾਣ ਦੇ ਕੁਛ ਕਮ ਸੇ ਕਮ 15 ਤੋਂ 20 ਹਜ਼ਾਰ ਰੁਪਏ ਮਹੀਨਾ ਤੂੰ ਉਹਦੇ ਤੇ ਲਾ ਰਿਹਾ ਯਾਰ ਯਾਰ ਤੋ ਆਪਣੇ ਤੇਰੇ ਘਰ ਚ ਗ੍ਰਾਮਾਂ ਦੇ ਹਿਸਾਬ ਨਾਲ ਆਟਾ ਹੁੰਦਾ ਉਹਨੂੰ ਵੈਕਸੀਨੇਸ਼ਨਾਂ ਕਰਾਉਣ ਦੇ ਤੇ ਵੱਡੇ ਮੁੰਡੇ ਦੇ ਗਿੱਟੇ ਤੇ ਫੋੜਾ ਨਹੀਂ ਠੀਕ ਕਰਾਉਂਦੇ ਕੁੱਤੇ ਨੂੰ ਭਾਈ ਕਬਾਬ ਦੇ ਆਪ ਆਪ ਪਾਥੀਆਂ ਖਾਂਦੇ ਆ ਪਾਥੀਆਂ ਖਾਂਦੇ ਆ ਚਲੋ ਬਹਿਤਰ ਆ ਮੈਂ ਕੀ ਕੀਤਾ ਅੱਛਾ ਕੁੱਤੇ ਨੂੰ ਕਬਾਬ ਦੇ ਦਿੰਦੇ ਆ ਤੇ ਉਹ ਜਿਹੜੀ ਉਹਨਾਂ ਨੇ ਚਟਨੀ ਦਿੱਤੀ ਉਹਦੇ ਨਾਲ ਆਪ ਰੋਟੀ ਖਾਂਦੇ ਆ ਕੁੱਤੇ ਨੂੰ ਇੱਕੋ ਹੀ ਕਬਾਬ ਲਿਆ ਕਹਿੰਦਾ ਆਇਆ ਇਕੱਠੇ ਹੀ ਖਾਂਦੇ ਆ ਯਾਰ ਇਹ ਇੱਕੋ ਪਲੇਟ ਚ ਪਵਾ ਲਾ ਬਹਰਹਾਲ ਯਾਰ ਇਹ ਆ ਕਿ
सही गल ये है कि मैं तो दुआ करता ना कि या अल्लाह ओ सियाने जिवें कहिंदे ना बेवकूफ यार नालों अकलमंद दुश्मन चंगा हुंदा। उस्ताद जी गल ये है कि दुश्मन भी रब किसे नूं दवे ना ते नस्ली दवे, क्या बेनसला दुश्मन जिहड़ा ना है ना औरतां दीआं आईडियां बना के दुश्मनी करन लाला पुत्र किसी का गिलास पानी का पी लवे सारी जिंदगी याद रखी सची मुची अच्छा एक गिलास किसी का पानी पी लेना ये भावे भूल जाए वो नहीं भूलते क्यों भला क्योंकि गिलास ना लै होगा यार कुत्ते की भी केयर करता वा ना वेखना इन्हें कुत्ते नवा पटा संगली पाई तो मुंडे ने बैठ की जगह नाला पाया यार कैसा भाई है मेरे अबू कहते थे दुश्मन नु माफ कर दी पर याद रखी याद रखी दुश्मन माफ भावे कर दी पर याद जरूर रखी ए गल हुंदी मेरे अबू कहिंदे दुश्मन माफ कर दी पर याद नजर लग जाती है दो पोनिया कर एक बंदे ने इन्हों का बुआ करता है तो बुआ ही अंदर चला गया जैनून गल दसा मैं ते मेरी मिसिज चले गए 14 अगस्त मेरी मिसिज वेख के कहती ਉੱਤੇ ਚਾਪਰ ਲੱਗਾ ਸਾਰੀ ਜਾਤ ਨੂੰ ਚਾਪਰ ਲਾਇਆ ਤੇ ਨਾਲ ਏਸੀ ਵੀ ਲਾਇਆ ਸ਼ੁਕਰ ਅੱਲਾਹ ਦਾ ਸ਼ੁਕਰ ਫੈਸਲ ਜਾਂ ਟਾਈਮ ਨੋਟ ਕਰ ਲਾ ਤੈਨੂੰ ਇਨਸ਼ਾਅੱਲਾ ਇਹਨਾਂ ਦੇ ਮੂੰਹ ਆਪਾਂ ਇਸ ਕਿਸਮ ਦੇ ਬੰਦ ਕਰਨੇ ਸਹੀ ਗੱਲ ਜਿਹੜਾ ਤੂੰ ਛੱਤ ਚ ਇਹ ਆ ਕੇ ਇੱਥੇ ਦੱਸਿਆ ਕਰਨਗੇ ਕਿ ਯਾਰ ਫੈਸਲ ਨਾਮੇ ਦਾ ਵਾਕ ਕਰ ਦੇਖਿਆ ਛਾਪਰ ਉਹਨੇ ਲਾ ਕੇ ਨਾ ਤੇ ਉਹਨਾਂ ਨੇ ਟੈਲਾਂ ਲਵਾ चलो जी पाइन कसोटी कसोटी खेडदे आ जी कसोटी ਕੀ ਸੋਚਿਆ ਜਾਨਵਰ ਸੋਚਿਆ ਜਾਂ ਬੰਦਾ ਅਸੂਲ ਉਹ ਜ਼ਵਾਬਤ ਵੀ ਚਲੋ ਬੰਦੇ ਨੂੰ ਦੱਸੋ ਜਾਨਵਰ ਸੋਚਿਆ ਕਿ ਬੰਦਾ ਬੰਦਾ ਸੋਚਣਾ ਜਾਨਵਰਾਂ ਦਾ ਵਿੱਚ ਕੀ ਤੋਂ ਆ ਗਏ ਕਸੋਟੀ ਹੁੰਦੀ ਬੰਦਿਆਂ ਦੀ ਬਾਬਾ ਤੁਸੀਂ ਜਾਨਵਰ ਰੱਖ ਲਓ ਭਾਵੇਂ ਕੋਈ ਉਹ ਜਾਨਵਰ ਵਾਲਾ ਇੱਕੋ ਜਿਹਾ ਹੋਇਆ ਚਲੋ ਜਾਨਵਰ ਵਾਲਾ ਇਹਦਾ ਖੇਡਾਂ ਚਲੋ ਲਓ ਜੀ ਬੰਦਾ ਸੋਚਦੇ ਆ ਨਾਦਰੀਨ ਬੰਦਾ ਬੰਦਾ ਉਹ ਹੋਵੇ ਜਿਹੜਾ ਸਾਨੂੰ ਵੀ ਕਮ ਅਜ਼ ਕਮ ਨੌਲੇਜ ਹੋਵੇ ਹੁਣ ਕਿਹੜਾ ਸੀ ਉਹ ਮਾਈਕ ਟਾਇਸਨ ਦਾ ਮਾਈਕ ਟਾਇਸਨ ਸਾਨੂੰ ਨਹੀਂ ਸੀ ਪਤਾ ਹੈਗਾ ਮੈਨੂੰ ਪਤਾ ਮਸ਼ਹੂਰ ਬੰਦਾ ਮਸ਼ਹੂਰ ਚਲੋ ਜੀ ਸੋਚ ਲਿਆ ਸੋਚ ਲਿਆ ਜੀ ਸੋਚ ਲਿਆ ਸਵਾਲ ਹੈ 20 ਕਰਨੇ ਆ ਚਾਰ ਚਾਰ ਜਾਂ ਜਿਹੜਾ ਮਰਜ਼ੀ ਨਹੀਂ 10 ਉਧਰ ਹੋਣਗੇ 10 ਇਧਰ ਹੋਣਗੇ ਸੁਣੋ ਫੈਸਲ ਭਾਈ ਵੈਲਿਡ ਸਵਾਲ ਪੁੱਛੋ ਬਾਸ ਭਾਈ ਤੁਸੀਂ ਵੀ ਮੇਰੇ ਭਲਾ ਸਵਾਲ ਲੈ ਲਓ ਬਾਕੀ ਬੰਦਾ ਨਹੀਂ ਇਹ ਤੁਹਾਨੂੰ ਲੱਭਣਾ ਐਵੇਂ ਤੁਸੀਂ ਛੱਡ ਦੇ ਚਲੋ ਭਾਈ ਚਲੋ ਓਕੇ ਚਲੋ ਨਸ਼ੀ ਤੇ ਨਾ ਪਾ ਤੂੰ ਚਲੋ ਠੀਕ ਚਲੋ ਲੱਭੋ ਭਾਈ ਲੱਭੋ ਇਹ ਦਇਆ
कुछ तो है दरवाजा तोड़ो दिया चलो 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 अच्छा जी जिंदा या मुर्दा जिंदा एशिया ना तलक यूरोप ना एशिया ना तलक नहीं वो पूछो फ्लोने लतीफा फ्लोने लतीफा गला फ्लोने लतीफा पूछो वो पूछ लो कहता फ्लोने लतीफा ना पूछ ले पूछ मुसलमान नहीं फ्लोने लतीफा ना कोई तलक शुक्र है यार हैगा वा हां क्यों लतीफा तो बराद अच्छा जी फ्लोने लतीफा चार हो गए अच्छा तेरा दिमाग चलन दे तू ही पूछ फिल्म स्टार हां पांच हीरो के विलन नहीं एक एक पूछो एक तू हीरो पूछला मैं विलन पूछ लूंगा पूछ दो सवाल तुसी डेगने हीरो हां जी हीरो जी बस कर उड़ना विलन अच्छा चलो ठीक है अच्छा हीरो नहीं विलन होता अच्छा कहना हीरो नहीं विलन होता हीरो छे हो गए पांच छे भाई हॉलीवुड इंडस्ट्री ਨਾਲ ਤੁਹਾਨੂੰ हां जी ओके हॉलीवुड ਦਾ ਬਾਲੀਵੁੱਡ ਨਾਮ ਹੀ ਬਾਲੀਵੁੱਡ तेन मिलिया नहीं ऑस्कर अवार्ड नहीं मिलिया नसल चो पुछो होर कोई तू पुछ ले तेरे को बाहर कढ़िया तेन एवं बाहर कढ़िया एक्शन ही दो हां रोमांटिक भी करता सी मूवी सीरीज भी उन्होंने दी आई है यानी के 1 2 3 इतना फिल्म सीरीज दा पता ना जिद्दा धूम 1 थी फिर 2 फिर 3 नहीं मैं सीरियस कोई नहीं समुंदर वाली फिल्म की थी उन्होंने कोई यार समुंदर यार सही है सवाल है दा समुंदर वाली फिल्म च कई सीन समुंदर च हुंदे तुसी दसो समुंदर वाली फिल्म की थी उन्होंने ओ यार नहीं है केड़ी गल होई भला ए सवाल ही नहीं मतलब समुंदर च तो कई सीन होंगे 15 मिनट भी समुंदर च लड़ाई देखो जिद्दर तुसी सवाल पूछ रहे हो ए केड़ी गल होई भला एक्शन हीरो वो भी टाइटन चलो डर यार बुर्ज खलीफा दे उन्होंने कोई फिल्म की थी नहीं 14 तो सवाल है 14 यार बंदे दे पीस स्केच खींच रहे हो 14 14 हो गई हां चार लत्तां होंदियां के दो ਬੰਦੇ ਦੀਆਂ ਕਿਹੜੀਆਂ ਚਾਰ ਲੱਤਾਂ ਹੁੰਦੀਆਂ ਵਾ ਯਾਰ ਤੂੰ ਚਪੇੜਾ ਖਾਣ ਵਾਲੀ ਗੱਲ ਕਰ ਰਿਹਾ ਮੈਂ ਕਿਹਾ ਜਾਣਦਾ ਆ ਕਰਤਾ ਸਵਾਲ ਸਵਾਲ ਨਹੀਂ ਹੈਗਾ ਸਵਾਲ ਕਿਉਂ ਨਹੀਂ ਹੈ ਨਹੀਂ ਕਿਉਂ ਜਾਣ ਵਾਲੀ ਚਪੇੜ ਮਾਰ ਦੇ ਤੂੰ ਇੱਕ ਪੁੱਛਿਆ ਉਹਦਾ ਇੱਕ ਤੁਸੀਂ ਕੀ ਗਰਾਊਂਡ ਬਣਾ ਲਿਆ ਮੈਨੂੰ ਦੱਸੋ ਕਿੱਥੇ ਤੱਕ ਪਹੁੰਚੇ 3-3 6-6 12 ਹੋ ਗਏ ਚਲੋ ਚਲੋ ਅੱਛਾ ਵਾਹ ਵਈ ਮੀਰ ਓ ਯਾਰ ਤੂੰ ਬਹੁਤ ਕਿਤੇ ਅੱਛਾ ਹਾਂਜੀ ਹਾਂਜੀ ਕੀ ਕਰਜ਼ਾ ਲੈਣਾ ਤੂੰ ਦੁਕਣੋ ਸਿਆਸਤ ਨਾਲ ਵੀ ਤਾਂ ਲੱਗੇ ਉਹਦਾ 14 ਹੋ ਗਏ ਨਹੀਂ ਫਲੂਨੇ ਲਤੀਫਾ ਉਹ ਹੀ ਹੁੰਦਾ ਆ 14 ਹੋ ਗਏ ਫਟਾਫਟ ਪੁੱਛ ਲੈ ਅੱਛਾ ਯਾਰ ਉਹ ਕੋਈ ਉਹਦਾ ਮਤਲਬ ਕੈਰੈਕਟਰ ਮਸ਼ਹੂਰ ਵੀ ਹੋਇਆ ਇੱਕ ਮਤਲਬ ਜਿੱਦਾਂ ਨਹੀਂ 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 15 ਹੋ ਗਏ ਕਾਮੇਡੀਅਨ ਵੀ ਸੀਗਾ 15 ਹੋ ਗਏ ਨਹੀਂ 16 ਹੋ ਗਏ ਕਾਮੇਡੀਅਨ ਨਹੀਂ ਸੀਗਾ 16 ਹੋ ਗਏ ਸਿਰਫ ਹੀਰੋ ਸੀਗਾ ਹਾਂਜੀ ਅੱਛਾ ਉਹ ਹੀਰੋ ਐਂਡ ਦੇ ਕਿਸੇ ਫਿਲਮ 'ਚ ਮਰਿਆ ਵੀ ਹੈ ਕਦੀ ਰੀਅਲ ਫਾਈਟ ਯਾਨੀ ਰੈਸਲਿੰਗ ਦੇ ਵਿੱਚ ਆਇਆ 17 ਹੋ ਗਏ ਨਹੀਂ ਰੈਸਲਿੰਗ 'ਚ ਨਹੀਂ ਆਇਆ ਉਹ ਇੱਕ ਟਾਈਮ ਆ ਮੇਰੇ ਸਾਹਿਬ 17 ਹੋ ਗਏ मुशाबत चेहरा पाकिस्तान च भी है नहीं 18 हो गए दो रह गए पहलो कह दिता सी 18 हो गए तू अगे सवाल कीता 18 हो गए इस साल दे विच ओदी कोई फिल्म आई है यार मैं बंदा लभया मैं ओदी मतलब अम्मी नहीं हैगी भी हर गल मैनूं ओदा पता वा अम्मी बनना पैंदा हां सारा कुछ ही दसना पैंदा भाई मतलब बंदा है कोई 18 हो गए 36 इंच दे डोले वाला ओना दा नहीं नहीं 36 नहीं ओने कराटे वालीयां फिल्मां कीतियां ने के दूसरियां एक्शन कीतियां नहीं एक सवाल पूछ मैं 36,000 वारी तुहानूं समझाया सवाल एक पुछिया करो जेड़ा पुछिया करो 19 हो गए चलो अब पूछी पूछ तू
ਕਰਾਟੇ ਵਾਲੀ ਫਿਲਮ ਕੀਤੀ ਉਹਨੇ? ਹਾਂਜੀ 20 ਹੋ ਗਏ ਕਰਾਟੇ ਵਾਲੀ ਫਿਲਮ ਕੀਤੀ। ਸਵਾਲ 20 ਹੋ ਗਏ, ਜਵਾਬ ਦੇਣਾ ਹੁੰਦਾ ਸੀ। ਮੈਂ ਜਵਾਬ ਪਹਿਲੇ ਲਿਖ ਲਿਆ। ਠਹਿਰ ਜਾਓ ਠਹਿਰ ਜਾਓ, ਨਹੀਂ 20 ਹੋ ਗਏ ਪੂਰੇ, ਤਾਲੁਕ ਨਹੀਂ 20 ਹੋ ਗਏ, ਨਹੀਂ ਹੋ ਗਏ। ਹਾਂਜੀ ਨਹੀਂ ਲੱਭਣਾ, ਇੱਕ ਸਵਾਲ ਦੇ ਦਿਓ। ਜੈਕੀ ਚੰਦ। ਓਕੇ ਜੀ, ਜੈਕੀ ਚੰਦ। ਓਕੇ ਜੀ, ਹੈਲੋ ਮੈਡਮ, ਜੈਟਲੀ। ਜੈਟਲੀ ਲਾਗੇ ਪਹੁੰਚ ਗਏ ਤੁਸੀਂ, ਲਾਗੇ ਪਹੁੰਚ ਗਏ। ਜੈਟਲੀ ਯਕੀਨ ਕਰੋਗੇ ਮੈਨੂੰ ਨਾ ਇੰਜ, ਕਿਉਂਕਿ ਇਹ ਜੈਟਲੀ ਤੇ ਜੈਕੀ ਚੰਦ ਇਹ ਦੋ ਹੀ ਕਰੈਕਟਰ ਸਨ। ਨਹੀਂ ਨਹੀਂ ਨਹੀਂ, ਇੱਕ ਹੀ ਹੈਗੇ ਨੇ ਜਿਹੜੇ, ਜਿਨ੍ਹਾਂ ਨੇ ਆਹ ਕੀਤੀ ਆ ਜਿਹੜੀ ਕਰ ਰਹੇ ਆਈਪੀ ਇਪਮੈਨ। ਇਪਮੈਨ ਵਾਲਾ ਕਿੱਡਾ ਅੱਛੇ ਨੇ ਉਹ, ਹੋਰ ਵੀ ਬੜੇ ਨੇ ਉਹਨਾਂ ਦੇ। ਚਲੋ ਜੀ, ਹਾਂਜੀ ਹਾਂ, ਅੱਗੇ ਖੇਡਣਾ ਇਹ ਕਿਧਰ ਖੇਡਣਾ ਮੈਂ ਜਾਨਵਰ ਵਾਲਾ। ਹਾਂ ਹਾਰ ਗਏ, ਹਾਂਜੀ ਠੰਡ ਪੈ ਗਈ। ਜਾਨਵਰ ਚ ਨਹੀਂ ਬੋਲਣਾ ਤੁਸੀਂ। ਹਾਂਜੀ ਹਾਂਜੀ, ਆਪਣਾ ਬੰਦਾ ਸਾਂਭੋ ਤੁਸੀਂ, ਠੀਕ ਹੈ ਭੈਣ। ਚਲੋ ਜੀ, ਕਿੰਨੇ ਸਵਾਲ ਜੀ? 20-20। ਓਕੇ, 100 ਪੁੱਛਣਾ ਤੇ ਨਹੀਂ ਨਹੀਂ, ਅਗਲਾ ਇੱਕ ਸ਼ੋਅ ਕਰਨਾ ਜਿਹਦੇ ਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਹਾਂਜੀ ਪੂਰੇ 100 ਸਵਾਲ ਕਰਨੇ, ਪੂਰਾ ਸ਼ੋਅ ਇਹਦੇ ਤੇ ਕਰਨਾ। ਉਦਣ ਜਿਹੜਾ ਕਿਹਾ ਸੀ, ਹਾਂ ਉਹ ਕੱਲ ਉਹ ਸ਼ੋਅ ਕਰਾਂਗੇ ਜਾ। ਬਸ ਠੀਕ, ਹੁਣ ਭੈਣ ਕੀ ਭਲਾ? ਜਾਨਵਰ ਜਾਨਵਰ, ਠਹਿਰ ਜੋ, ਲੱਭ ਲੈਂਦੇ ਮੈਨੂੰ, ਲੱਭ ਲਓ। ਜਾਨਵਰ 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 ਹੋਵੇ, ਕੋਈ ਕੀੜਾ ਮਕੌੜਾ ਨੀ? ਨਹੀਂ ਨਹੀਂ, ਜਾਨਵਰ ਹੋਏਗਾ, ਜਾਨਵਰ ਹੋਏਗਾ, ਉਹ ਹਸ਼ਰਾਤ ਹੁੰਦੇ ਆ। ਹਾਂ ਉਹ ਨਾ ਹੋਣ, ਨਹੀਂ ਨਹੀਂ ਜਾਨਵਰ ਹੋਏਗਾ ਜਾਨਵਰ। ਓਕੇ ਜੀ, ਓਕੇ ਓਕੇ, ਜਾਨਵਰ। ਓ ਸ਼ਿਟ, ਇਹ ਤੁਸੀਂ ਨੀ ਬੋਲਣਾ, ਤੁਸੀਂ ਨਾ ਬੋਲਿਓ ਵਿੱਚ, ਮਜ਼ਾ ਖਰਾਬ ਹੋ ਜਾਂਦਾ। ਤੁਸੀਂ ਹੁੰਦਾ, ਤੁਸੀਂ ਜਿੱਦਾਂ ਮਰਜ਼ੀ ਗੱਲ ਕਰੋ, ਗੈਸ ਤੁਸੀਂ ਨੀ ਕਰਨਾ, ਠੀਕ ਆ ਜੀ। 1-2-3 ਤੇ 4-3 3 ਚਲੋ ਜੀ, 1-2-3 ਮੈਂ ਪਹਿਲੇ ਲਿਖ ਵੀ ਦੇਣਾ, ਠਹਿਰ ਵੇਖੀ ਜਾਨਵਰ ਲੱਭਦਾ, ਇਹਨਾਂ ਕੋਲ ਬੰਦੇ ਨਹੀਂ ਲੱਭਦੇ, ਜਾਨਵਰ ਲੱਭ ਲਈ ਦੇ। ਚੱਲ ਚੱਲ ਚੱਲ, ਬਰੇ ਏਸ਼ੀਆ ਦਾ, ਹਾਂਜੀ ਬਰੇ ਏਸ਼ੀਆ ਚ ਹੈ, ਵਾ ਉਹ ਮੌਜੂਦ ਹੈ। ਹਾਂਜੀ ਹਾਂਜੀ, ਇਸ ਟਾਈਮ ਮੌਜੂਦ ਆ, ਗਰਾਊਂਡ ਬਣ ਰਿਹਾ ਬਰੇ ਏਸ਼ੀਆ ਦਾ, ਗਰਾਊਂਡ ਵੀ ਬਣ ਗਿਆ ਬਰੇ ਏਸ਼ੀਆ ਦਾ, ਬਰੇ ਏਸ਼ੀਆ ਦਾ ਬਈ। ਦੋ ਲੱਤਾਂ ਕਿ ਚਾਰ ਲੱਤਾਂ? ਇੱਕ ਗੱਲ ਪੁੱਛਣੀ ਹੈ ਮੈਂ ਤੁਹਾਨੂੰ, 36,000 ਵਾਰੀ ਦੋ ਲੱਤਾਂ ਉਹਦੀਆਂ? ਨਹੀਂ, ਚਾਰ ਲੱਤਾਂ ਵਾਲਾ ਹੀ, ਦੋ ਲੱਤਾਂ ਵੀ ਨਹੀਂ ਚਾਰ ਲੱਤਾਂ ਹੈ। ਚਾਰ ਲੱਤਾਂ 'ਚ ਵਜ਼ਨ ਉਹਦਾ 500 ਕਿਲੋ ਤੋਂ ਉੱਤੇ ਦਾ ਵਾ? ਨਹੀਂ, ਥੱਲੇ ਦਾ ਵਾ, ਥੱਲੇ ਦਾ ਵਾ, 500 ਕਿਲੋ ਦੇ। ਐ ਖਲੋਜਾ ਖਲੋਜਾ, ਹਲੇ ਨਹੀਂ, ਹਲੇ ਗਰਾਊਂਡ ਬਣਾ ਕੇ ਪੂਰਾ ਜਾਨਵਰ ਆਪਾਂ। ਓਕੇ, ਉਹ ਜਾਨਵਰ ਕਿਸੇ ਫਿਲਮ 'ਚ ਵੀ ਆਇਆ ਵਾ? ਹਾਂ। ਓਕੇ, ਐਕਸ਼ਨ ਫਿਲਮ ਕਿ ਸੈਡ ਸੌਂਗ ਫਿਲਮ? ਸੈਡ ਸੌਂਗ। ਆਹੋ ਤੇਰੀ ਸੈਡ ਸੌਂਗ ਫਿਲਮ, ਐਕਸ਼ਨ ਫਿਲਮ ਕਿ ਸੈਡ ਸੌਂਗ? ਐਕਸ਼ਨ 'ਚ ਵੀ ਆਇਆ? ਐਕਸ਼ਨ 'ਚ ਵੀ ਆਇਆ ਤੇ 5 ਹੋ ਗਏ। ਓਕੇ, 5 ਹੋ ਗਏ। ਓਕੇ, ਦਰਖਤ 'ਤੇ ਚੜ੍ਹ ਜਾਂਦਾ ਉਹ? ਗੁੱਡ, ਹਰਨ ਨਹੀਂ ਚੜਿਆ ਜਾਂਦਾ ਦਰਖਤ ਕੋ? ਹੁਣ ਕਈ ਜਾਨਵਰ ਮੈਂ ਉਸ ਹਿਸਾਬ ਨਾਲ ਫਿਰ ਵੇਖਾਂਗਾ ਨਾ, ਹਰਨ ਕੋ ਵੀ ਨਹੀਂ ਚੜਿਆ ਜਾਂਦਾ, ਹਾਥੀ ਕੋ ਵੀ ਨਹੀਂ ਚੜਿਆ ਜਾਂਦਾ। ਹੈ, ਚਾਰ ਲੱਤਾਂ ਚੜ੍ਹ ਜਾਂਦਾ ਵਾ, ਲੇਕਿਨ ਉਹ ਡਿੱਗ ਜਾਂਦਾ। ਹਾਂ ਮਤਲਬ ਮੁਸ਼ਕਲ ਟੈਪ ਡਿੱਗ ਜਾਂਦਾ, ਮੁਸ਼ਕਲ ਟੈਪ। ਓਕੇ, ਤੇ ਦਰਖਤ ਤੇ ਚੜ੍ਹ ਜਾਂਦਾ, 6 ਹੋ ਗਏ ਤੇ। ਓਕੇ, ਬਾਂਦਰ ਵੀ ਨਹੀਂ ਗਾ? ਓਕੇ, ਪਾਣੀ ਪਾਣੀ ਇਹ ਨਾਮ ਨਹੀਂ ਆਉਂਦਾ, ਉਹ ਖਾਣ 'ਚ ਹੋਰ ਵੀ ਜਾਨਵਰ ਖਾ ਲੈਂਦਾ। ਵੈਰੀ ਗੁੱਡ, ਅੱਛਾ ਸਵਾਲ। ਹਾਂ, ਖਾ ਲੈਂਦਾ ਖਾ ਲੈਂਦਾ। ਓਕੇ ਆ, ਚਾਰ ਹੀ ਲੱਤਾਂ ਵਾ ਉਹਦੀਆਂ ਤੇ ਇੱਦਾਂ ਫਲੂਨੇ ਲਤੀਫਾ ਨਾਲ ਉਹਦਾ ਕੋਈ ਤਲਕ? ਗਿਟਕੇ ਜਾਈਏ।
ਉਹ ਬਸ ਕਰਦੇ ਤੂੰ ਵੀ ਤਬੂਤ ਜਿਹਾ ਹੈ ਵੀ ਬਸ ਕਰਦੇ ਯਾਰ ਮੈਂ ਆਪਣੇ ਹਿਸਾਬ ਨਾਲ ਤੈਨੂੰ ਜਾਨਵਰ ਚਾਹੀਦਾ ਜਾਨਵਰ ਮਿਲੇਗਾ ਬਸ ਕਰਦੇ ਤੂੰ ਬੰਦੇ ਲੱਭਣ ਨੀ ਦੇ ਜਾਨਵਰਾਂ ਨੂੰ ਹੱਥ ਪਾਉਣ ਦੇ ਮੇਰੀ ਗੱਲ ਸੁਣ ਅੱਛਾ ਜੀ ਉਹ ਖਾਂਦਾ ਮੂੰਹ ਦੇ ਨਾਲ ਜਿਹੜੀ ਵੀ ਸ਼ੈ ਖਾਂਦਾ ਫੈਮਲੀਆਂ ਦੇ ਵਿਚ ਵੀ ਉਹ ਰੱਖਿਆ ਜਾਂਦਾ ਵਾ ਚਾਰ ਲੱਤਾਂ ਮਤਲਬ ਘਰਾਂ ਦੇ ਵਿੱਚ ਘਰਾਂ ਦੇ ਵਿੱਚ ਮੈਂ ਤੈਨੂੰ ਰੱਖਣ ਡਿਆ ਉਹਨੂੰ ਹੀ ਰੱਖਣ ਖਰਗੋਸ਼ ਦੀ ਬੜੀ ਲੰਬੀ ਛਾਲ ਹੁੰਦੀ ਆ ਹਿਰਨ ਦੀ ਕੁੱਕਰ ਦੀ ਨਹੀਂ ਛਾਲ ਮਾਰ ਲੈਂਦਾ ਮਾਰ ਬਸ ਠੀਕ ਹੈ ਛਾਲ ਵੀ ਮਾਰ ਲੈਂਦਾ ਲਾਗੇ ਪਹੁੰਚ ਗਿਆ ਇੱਕ ਮਿੰਟ ਜਾਨਵਰ ਲੱਭ ਇੱਕ ਮਿੰਟ ਉਹਦੇ ਗੱਲ ਚ ਉਹਨਾਂ ਨੇ ਘੈਂਟੀ ਜੀ ਵੀ ਪਾਈ ਹੁੰਦੀ ਹੈ ਜਿੱਥੇ ਵੀ ਹੋਵੇ ਇਹ ਤੇ ਤੂੰ ਜਿਹੜਾ ਮਰਜ਼ੀ ਘੈਂਟੀ ਪਾ ਲਵੇ ਨਾ ਪਾ ਲਵੇ ਨਹੀਂ ਇੱਕ ਜਾਨਵਰ ਆ ਉਹਦੇ ਘੈਂਟੀ ਪਾਈ ਹੁੰਦੀ ਹੈ ਨਹੀਂ ਨਹੀਂ ਉਹ ਕਿਹੜਾ ਕੁਦਰਤੀ ਪਈ ਹੁੰਦੀ ਹੈ ਚਲੋ ਕੰਜਾਂ ਨੇ ਪਾਈ ਚਲੋ 13 ਹੋ ਗਏ ਤੇਰਾਂ ਹੋ ਗਏ ਓਕੇ ਅੱਛਾ ਉਹਦਾ ਢਿੱਡ ਢਿੱਡ ਲੱਗਾ ਉਹਨੂੰ ਨਾਲ ਨਹੀਂ ਯਾਰ ਕੀ ਪੀ ਹੁੰਦੇ ਕਈ ਜਾਨਵਰ ਇੰਤਖਾਬੀ ਨਿਸ਼ਾਨ ਆਉਂਦਾ ਵਾ ਉਹਨਾਂ ਦਾ ਕਿਰਲੀ ਮੈਨੂੰ ਪਾਕਿਸਤਾਨ ਚ ਕਿੱਥੇ ਕਿੱਥੇ ਇੰਤਖਾਬੀ ਨਿਸ਼ਾਨ ਤਾਂ ਨਹੀਂ ਮੈਨੂੰ ਸਾਰੇ ਪਤਾ ਮੈਂ ਨੀ ਦੇਖਿਆ ਅੱਜ ਤੱਕ ਨਹੀਂ ਅੱਛਾ ਉਹਦੀ 17 ਉਹਦੀ ਕਿਸੇ ਸਾਬਣ ਤੇ ਤਸਵੀਰ ਬਣੀ ਉਹ ਕਾਹੇ ਥੋ ਹੋਵੇ ਨਹੀਂ ਬਣ 18 ਉਹ ਵੀ ਨਹੀਂ ਉਹ ਵੀ 18 ਓਕੇ ਦਰਿਆਈ ਘੋੜਾ ਜਿਹੜੇ ਦੋ ਰਹਿ ਗਏ ਨਹੀਂ ਨਹੀਂ ਇੱਕ ਰਹਿ ਗਿਆ ਇੱਕ ਕਿੱਥੋਂ ਤੂੰ ਦਾਦਾ ਲਾਇਆ ਕੋਈ ਇੰਟਰੋ ਇੱਕ ਰਹਿ ਚਾਰ ਲੱਤਾਂ ਹੁੰਦੀਆਂ ਹੋਗੀਆਂ ਆਹੋ ਚਾਰ ਲੱਤਾਂ ਦਰਿਆ ਦੀ ਕੋਲ ਸਾਰਾ ਇੱਧਰ ਦਾ ਪੁੱਛ ਕੇ ਇੱਕ ਤਾਂ ਕੇ ਦੱਸ ਰਹੇ ਦਰਿਆ ਹੀ ਘੋੜਾ ਵੀ ਨਹੀਂ ਤੇ ਆਮ ਘੋੜਾ ਆਮ ਆਮ ਕਿਹੜਾ ਹੁੰਦਾ ਆਮ ਜਿਹੜੇ ਇੱਥੇ ਟਾਂਗਿਆਂ ਟੂੰਗਿਆਂ ਦੇ ਨਾਲ ਹੁੰਦੇ ਸਾਦਾ ਹਾਂਜੀ ਰੈਗੂਲਰ ਹਾਂਜੀ ਖਤਰਨਾਕ ਬਹੁਤ ਆ ਖਤਰਨਾਕ ਬਹੁਤ ਆ ਔਰ ਜਦ ਨੇ ਵੀ ਜਦ ਹਿੰਟ ਹੋਰ ਦੇ ਦਿੰਦਾ ਉਹਦੇ ਤੋਂ ਲੋਕੀ ਪੈਸੇ ਵੀ ਕਮਾਉਂਦੇ ਆ ਪੈਸੇ ਵੀ ਕਮਾਉਂਦੇ ਆ ਹਾਂ ਲੇਕਿਨ ਉਹ ਕਿਸੇ ਟਾਂਗੇ 'ਚ ਖੋਤਾ ਰੇੜੀ 'ਚ ਵੀ ਨਹੀਂ ਹੁੰਦਾ ਖੋਤਾ ਰੇੜੀ 'ਚ ਵੀ ਨਹੀਂ ਹੁੰਦਾ ਉਹ ਨਹੀਂ ਸੱਪ ਦੀਆਂ ਚਾਰ ਲੱਤਾਂ ਹੁੰਦੀਆਂ ਹਾਂ ਯਾਰ ਤੁਸੀਂ ਨਾ ਦੱਸੋ ਯਾਰ ਕੀ ਹੁੰਦਾ ਵਾ ਬਾਂਦਰ ਜਾਂ ਨਿਓਲਾ ਸੱਪ ਨਹੀਂ ਹੁੰਦਾ ਉਹਦੀਆਂ ਨਹੀਂ ਚਾਰ ਲੱਤਾਂ ਹੁੰਦੀਆਂ ਅਤੇ ਹੋਰ ਕਿਹੜਾ ਹੁੰਦਾ ਵਾ ਭਾਈ ਜਲਦੀ ਦੱਸੋ ਨਾ ਫਾਈਨਲ ਖੱਚਰ ਨਹੀਂ ਭਾਈ ਓਕੇ ਉਹ ਵੀ ਫਾਰਗ ਹੋ ਗਿਆ ਭਾਈ ਨੇ ਰਿੱਛ ਓਏ ਖੁਦਾ ਦੀ ਕਸਮ ਹੈ ਮੇਰੇ ਵਾਲਾਂ ਵਾਲਾ ਸਵਾਲ ਦੇਣ ਚ ਫਿਰ ਮੈਂ ਕਹਿਣ ਲੱਗਾ ਸੀ ਉਹਦੇ ਵਾਲ ਵੂਲ ਜਿਸਮ ਤੇ ਹੈ ਜੱਤ ਟੈਪ ਵੈਸੇ ਯਾਰ ਤੁਸੀਂ ਉਹਦਾ ਕੰਮ ਖਰਾਬ ਕਰਦੇ ਹੋ ਇਹਨਾਂ ਦੀ ਵਜ੍ਹਾ ਤੋਂ ਹੀ ਹੋਇਆ ਵਾ ਪੂਰਾ ਮੈਂ ਗਰਾਊਂਡ ਬਣਾ ਕੇ ਰਿੱਛ ਦੇ ਮੈਂ ਲਾਗੇ ਪਹੁੰਚ ਗਿਆ ਮੈਂ 12ਵੇਂ 13ਵੇਂ ਸਵਾਲ ਤੇ ਵੇਖ ਲਈ ਭਲਾ ਮੈਂ ਕਹਿਣ ਵੀ ਲੱਗਾ ਸੀ ਰਿੱਛ ਤੁਸੀਂ ਵਿੱਚ ਐਸੀ ਕਲਿਆ ਪਾਉਂਦੇ ਨਾ ਆਪ ਕੁਛ ਕਰਨਾ ਹੁੰਦਾ ਲੱਭੋ ਨਾ ਤੁਹਾਡਾ ਬੰਦਾ ਲੱਭਿਆ ਨਾ ਜਾਨਵਰ ਲੱਭਿਆ ਦੱਸੋ ਲਈ ਫਿਰ ਕੀ ਕੀ ਤੂੰ ਮੈਨੂੰ ਦੱਸ ਦੋ ਸਵਾਲ ਇਹਨੇ ਦੱਸੇ ਕੀ ਜਿੱਤ ਜਾਣਾ ਸੀ ਛੇ ਸਵਾਲ ਤੇ ਮੈਂ ਇਹਦੇ ਕੀਤੇ ਮੇਰੇ ਕੰਨ ਚ ਇਹਨੇ ਕਿਹਾ ਖੱਚਰ ਵੀ ਇਹਨੇ ਕਿਹਾ ਬਾਕੀ ਵੀ ਹੋਰ ਕਿੰਨੇ ਕੁਛ ਇਹਨੇ ਕਿਹਾ ਉਹ ਦੱਸ ਉਹ ਨੀ ਨਿਕਲੇ ਹੈ
छे सवान खच्चर भी नहीं निकली और जानवर तक मैं पहुंच जाना सिर्फ मैं वाला आला नहीं पुछया उतो मैं बारहवें तेरहवें सवाल से पूछन लगा सी मैं भी वाल ओद मैं जत टैप रिछ हों वा फिर मैं होर जानवर होंगे फिर मैं तेरे भी क्या दरखत सही नहीं चढ़ सकता सही नहीं चढ़ फिर मैं तेरे भी क्या कि लोग पैसे भी कमाते तमाशा भी करते आहो मैं फैसला भाई अमीर हो गया इन्हें रिछ भी रख लेना अल्लाह खैर अच्छा कितनी टेंशन च आया कि यार रोज मेरे इन्होंने वजह तो काम करा लो जी ओके जी अपना बहुत ख्याल रखना नाज़रीन थैंक यू लव यू अल्लाह हाफिज़।